देश दुनिया की हर वड्डी खबर लई हुणे डाउनलोड करो नंबर 1 न्यूज़ ऐप दैनिक सवेरा टाइम्स। ਹਮੇਸ਼ਾ ਤੋਂ ਸਮਾਜ ਸੇਵੀ ਕਾਰਜਾਂ 'ਚ ਅੱਗੇ ਰਹਿਣ ਵਾਲੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਕੀਲ ਹਰਪ੍ਰੀਤ ਸੰਧੂ ਵੱਲੋਂ ਇੱਕ ਵਾਰ ਫਿਰ ਤੋਂ ਡਾਕੂਮੈਂਟਰੀ ਬਣਾਈ ਗਈ ਹੈ। ਇਹ ਡਾਕੂਮੈਂਟਰੀ ਐਡਵੋਕੇਟ ਹਰਪ੍ਰੀਤ ਸਿੰਘ ਸੰਧੂ ਨੇ ਇਸ ਸਾਲ ਮਨਾਈ ਜਾ ਰਹੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾਂ ਨੂੰ ਸਮਰਪਿਤ ਕੀਤੀ ਹੈ, ਜਿਸ ਵਿੱਚ ਗੁਰੂ ਸਾਹਿਬ ਨਾਲ ਸੰਬੰਧਿਤ ਗੁਰੂ ਘਰ ਦੀਆਂ ਤਸਵੀਰਾਂ ਅਤੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਸ ਡਾਕੂਮੈਂਟਰੀ ਨੂੰ ਅੱਜ ਮਾਝਾ ਇਲਾਕੇ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਸਪਾਲ ਸਿੰਘ ਸੰਧੂ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸੁਚੱਜਤਾ ਤੇ ਮਰਿਆਦਾ ਦੇ ਨਾਲ ਲਾਂਚ ਕੀਤਾ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਨੂੰ ਐਡਵੋਕੇਟ ਹਰਪ੍ਰੀਤ ਸਿੰਘ ਸੰਧੂ ਵੱਲੋਂ ਇੱਕ ਤਿਆਰ ਕੀਤੀ ਗਈ ਡਾਕੂਮੈਂਟਰੀ ਫਿਲਮ, ਜਿਸ ਨੂੰ ਅੱਜ ਮਾਝੇ ਦੇ ਵਿੱਚ ਰਿਲੀਜ਼ ਕੀਤਾ ਗਿਆ ਹੈ, ਉਹ ਰਿਲੀਜ਼ ਕਰਨ ਦੀ ਰਸਮ ਜਿਹੜੀ ਹੈ ਉਪ ਕੁਲਪਤੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਡਾਕਟਰ ਸੰਧੂ ਨੇ ਨਿਭਾਈ ਹੈ। ਉਹਨਾਂ ਨੇ ਇਸ ਨੂੰ ਜਾਰੀ ਕੀਤਾ ਹੈ ਔਰ ਪ੍ਰੋਮਿਸ ਕੀਤਾ ਹੈ ਕਿ ਸਾਰੇ ਹੀ ਆਪਣੇ ਆਡੀਟੋਰੀਅਮਸ ਕੁਲਪਤੀ ਯੂਨੀਵਰਸਿਟੀ ਦੇ ਜਿੰਨੇ ਵੀ ਡਿਪਾਰਟਮੈਂਟ ਨੇ, ਜਿੰਨੀਆਂ ਵੀ ਕਿਤਾਬਾਂ ਨੇ ਜਾਂ ਜਿੰਨੇ ਵੀ ਉਹਨਾਂ ਦੀਆਂ ਵੈਬਸਾਈਟਸ ਨੇ, ਉਹਨਾਂ ਦੇ ਉੱਤੇ ਉਹ ਗੁਰੂ ਤੇਗ ਬਹਾਦਰ ਜੀ ਦੇ ਜੀਵਨੀ ਨੂੰ ਦਰਸਾਉਣਗੇ। ਅਸੀਂ ਗੱਲ ਕਰਨੇ ਹਰਪ੍ਰੀਤ ਸਿੰਘ ਸੰਧੂ ਨਾਲ। ਅੱਜ ਡਾਕੂਮੈਂਟਰੀ ਮਾਝੇ 'ਚ ਲਾਂਚ ਹੋ ਗਈ ਹੈ, ਉਪ ਕੁਲਪਤੀ ਵੱਲੋਂ ਲਾਂਚ ਕੀਤੀ ਗਈ ਹੈ, ਕੁਛ ਕਹੋਗੇ? ਬਹੁਤ ਹੀ ਸਤਿਕਾਰਯੋਗ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਸਤਿਕਾਰਯੋਗ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮਿਤੀ 29 ਜਨਵਰੀ 2021 ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਰਦੀ ਵਾਈਸ ਚਾਂਸਲਰ ਡਾਕਟਰ ਜਸਪਾਲ ਸਿੰਘ ਸੰਧੂ ਜੀ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ 'ਤੇ ਪਾਵਨ ਜੀਵਨ ਯਾਤਰਾ 'ਤੇ ਇੱਕ ਡਾਕੂਮੈਂਟਰੀ ਨੂੰ ਲਾਂਚ ਕੀਤਾ। ਉਸਨੂੰ ਸਕਰੀਨ ਵਾਈਸ ਚਾਂਸਲਰ ਯੂਨੀਵਰਸਿਟੀ ਵਾਈਸ ਚਾਂਸਲਰ ਆਫਿਸ ਦੇ ਵਿੱਚ ਕੀਤਾ ਗਿਆ ਔਰ ਇੱਕ ਬੜਾ ਸੁਚੱਜੇ ਔਰ ਬਹੁਤ ਹੀ ਪਵਿੱਤਰ ਤਰੀਕੇ ਦੇ ਨਾਲ ਇਸ ਡਾਕੂਮੈਂਟਰੀ ਨੂੰ ਲਾਂਚ ਕਰਕੇ ਯੂਨੀਵਰਸਿਟੀ ਦੀਆਂ ਸਕਰੀਨਸ 'ਤੇ, ਯੂਨੀਵਰਸਿਟੀ ਦੀ ਵੈਬਸਾਈਟਸ 'ਤੇ ਐਂਡ ਆਲ ਓਵਰ ਇਹਦੀ ਸਕਰੀਨਿੰਗ ਇੰਸਟੀਟਿਊਸ਼ਨਸ ਦੇ ਵਿੱਚ ਉਹਨਾਂ ਨੇ ਕਿਹਾ ਕੀਤੀ ਜਾਏਗੀ। ਕਿਉਂਕਿ ਇਸ ਡਾਕੂਮੈਂਟਰੀ ਨੂੰ ਬਣਾਉਣ ਦਾ ਇੱਕ ਤਾਂ ਇਹ ਡੈਡੀਕੇਟ ਮੈਂ ਕੀਤੀ ਹੈਗੀ ਆ 400 ਸਾਲ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਹੈਗਾ ਉਸਨੂੰ, ਔਰ ਇਹਨੂੰ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਇਸ ਪ੍ਰੈਸਟੀਜੀਅਸ ਯੂਨੀਵਰਸਿਟੀ ਤੋਂ ਲਾਂਚ, ਵਾਈਸ ਚਾਂਸਲਰ ਸਾਹਿਬ, ਕਿਉਂਕਿ ਆਪ ਬੜੇ ਇੰਟਲੈਕਚੁਅਲ ਨੇ ਔਰ ਹਮੇਸ਼ਾ ਜ਼ਿੰਦਗੀ ਦੇ ਵਿੱਚ ਜਦੋਂ ਤੁਸੀਂ ਕੋਈ ਕੰਮ ਸਿੱਖਦੇ ਹੋ ਜਾਂ ਕਰਦੇ ਹੋ ਤੁਹਾਡੇ ਟੀਚਰਸ ਹੀ ਤੁਹਾਡੇ ਗਾਈਡ ਹੁੰਦੇ ਨੇ। ਸੋ ਬੜੇ ਹੀ ਅਦਬ ਔਰ ਸਤਿਕਾਰ ਨਾਲ ਮਾਣਯੋਗ ਉਪ ਕੁਲਪਤੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਡਾਕਟਰ ਸੰਧੂ ਸਾਹਿਬ ਨੇ ਇਸ ਨੂੰ ਖੁਦ ਲਾਂਚ ਕੀਤਾ ਔਰ ਇਸ ਦੀ ਜਿਹੜੀ ਸਕਰੀਨਿੰਗ ਹੈਗੀ ਆ ਫੈਕਲਟੀ ਸਟੂਡੈਂਟਸ ਤੱਕ ਪਹੁੰਚ ਗਈ ਹੈਗੀ ਆ। ਔਰ ਮੈਂ ਇਹੀ ਰਿਕੁਐਸਟ ਕਰਾਂਗਾ ਵੀ ਆਪਾਂ ਜਿਹੜੇ ਆਉਂਦੇ 2-3 ਮਹੀਨੇ ਦੇ ਵਿੱਚ ਇਸ ਡਾਕੂਮੈਂਟਰੀ ਨੂੰ ਘਰੋ ਘਰ ਪਹੁੰਚਾਈਏ ਔਰ ਰਿਸਪੈਕਟਿਵ ਪੇਰੈਂਟਸ ਨੂੰ ਰਿਕੁਐਸਟ ਮੈਂ ਕਰਦਾ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਅਤੇ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸਲਾਨੀ ਸ਼ਹਾਦਤ ਆ ਉਸਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ ਅਤੇ ਉਹਨਾਂ ਦਾ ਜਿਹੜਾ ਇੱਕ ਭਾਈਚਾਰੇ ਦਾ ਯੂਨੀਵਰਸਲ ਮੈਸੇਜ ਬ੍ਰਦਰਹੁੱਡ ਦਾ, ਕਿਉਂਕਿ ਹਿੰਦ ਦੀ ਚਾਦਰ ਜੋ ਕੁਰਬਾਨੀ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ ਉਹ ਹੋਰ ਕਿਸੇ ਦੀ ਨਹੀਂ ਔਰ ਸਾਰਾ ਜੱਗ ਜਾਣਦਾ ਹੈ। ਔਰ ਬੜਾ ਹੀ ਇੱਕ ਪਵਿੱਤਰ ਕਾਰਜ ਇਸ ਦੇ ਵਿੱਚ ਵੀ ਕਈ ਗੁਰਦੁਆਰੇ ਸਾਹਿਬਾਨ ਜਿਹੜੇ ਸਾਡੇ ਪੰਜਾਬ ਸੂਬੇ 'ਚ ਨੇ, ਚਾਹੇ ਗੁਰਦੁਆਰਾ ਬਿਬੌਰ ਸਾਹਿਬ ਹੈ, ਚਾਹੇ ਗੁਰਦੁਆਰਾ ਗੁਰੂ ਕੇ ਮਹਿਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ, ਜਨਮ ਤੋਂ ਲੈ ਕੇ ਸ਼ਹਾਦਤ ਤੱਕ ਦਾ ਜਿਹੜਾ ਸਫ਼ਰ ਆ, ਔਰ ਮੈਂ ਇਹਦੇ ਵਿੱਚ ਤਖ਼ਤ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਨੇ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਦਾ ਸ਼ੁਕਰਾਨਾ ਕਰਦਾ ਕਿਉਂਕਿ ਉਹਨਾਂ ਨੇ ਹਰ ਪਲ ਇਸ ਦੇ ਵਿੱਚ ਇਸ ਡਾਕੂਮੈਂਟਰੀ ਦੇ ਵਿੱਚ ਸਾਡਾ ਸਹਿਯੋਗ ਦਿੱਤਾ। ਔਰ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਜਿਹੜੇ ਸਾਡੇ ਸੇਵਾ ਸੰਕਲਪ ਸੁਸਾਇਟੀ ਦੇ ਪ੍ਰੈਜ਼ੀਡੈਂਟ ਵੀ ਨੇ, ਉਹਨਾਂ ਨੇ ਇਸ ਦਾ ਜਿਹੜਾ ਟਾਈਟਲ ਹੈਗਾ ਉਹ ਉਹਨਾਂ ਨੇ ਦਿੱਤਾ, ਮੈਂ ਉਹਨਾਂ ਨੂੰ ਵੀ ਐਕਨੋਲੇਜ ਕਰਦਾ। ਔਰ ਮੈਂ ਅਖੀਰ 'ਤੇ
यही है भी असी जी डॉक्यूमेंट्री साझे होकर लॉन्च की आ अमृतसर साहब और रल के अरदास की भी परम पिता परमात्मा सच्चे पातशाह सानू इस तरह वाहेगुरु रहमत बख्शे अंग संग सहाई बख्श के रखे भी असी अपने अपने कामां चों ये कार्ज भी करिए जिहदे नाल असी अपनी जिहड़ी एक साडा ट्रेजर आ साडा ये साडा खजाना आ जिहड़े दसे गुरु साहिबान सानू दे गए ने उसनू अगे अपनी नैक्सट जनरेशन च पहुँचाइए और परमात्मा को अरदास की भी साडे सूबे पंजाब नू परमात्मा हमेशा चढ़दी कला बख्शे। वाहिगुरु जी का खालसा वाहिगुरु जी की फतह। इस मौके गुरु नानक देव यूनिवर्सिटी के वाइस चांसलर जसपाल संधु वालों हरप्रीत संधु के सुपराले की शलाघा की गई। बहुत खूबसूरत डॉक्यूमेंट्री है जी लाइफ ऑफ गुरु तेग बहादुर बारे सारी इवेंट्स दसदी है स्टार्टिंग फ्रॉम हिज बर्थ टिल हिज डिमाइस ते हरप्रीत संधु साहब का तो वैसे कॉन्ट्रीब्यूशन टूवर्ड्स दीज काइंड ऑफ इवेंट्स बहुत ज्यादा है जो 550 साल गुरु नानक देव जी का तभी इन्होंने डॉक्यूमेंट्री बनाईया जो इतों लॉन्च हुई हैं। इस टाइम पर बहुत ज़्यादा सिग्निफिकेंस है क्योंकि इस टाइम पर कम्यूनल हारमनी की बहुत ज़्यादा रिक्वायरमेंट है एंड गुरु तेग बहादुर जोड़े है ये एपीटोम ऑफ कम्यूनल हारमनी ने सारा हाईएसट जी सैक्रीफाइस फॉर कम्यूनल हारमनी दी है। सो हरप्रीत संधु साहब की इन्नी खूबसूरत डॉक्यूमेंट्री एंड कैलेंडर भी जो प्रजेंट किया है ये वास्ते मैं बहुत खुशी है एंड असी बहुत ज़्यादा अपने कॉलेज के स्टूडेंट इन डिस्प्ले करा एंड इन स्प्रेड करा। ये सन एडवोकेट हरप्रीत सिंह संधु जिन्हों वालों तैयार की गई एक डॉक्यूमेंट्री गुरु तेग बहादुर जी के 400 साल प्रकाश दिवस में समर्पित है उसनों माझे की धरती के उत्ते माझे दे विच लॉन्च किया है। अज गुरु नानक देव यूनिवर्सिटी के वाइस चांसलर डॉक्टर संधु वालों उन्हों की शुरुआत हो गई है। इस तो बाद जड़ा ये सफ़र जो है इसे तरह जारी रहेगा। ये इन्हों का टीचा है कि हर घर दे विच गुरु तेग बहादुर जी की जीवनी नू पहुँचाया जा सके और उन्होंने इस डॉक्यूमेंट्री दे विच गुरु के महल गुरुद्वारा जिथे गुरु साहब जी का जन्म होया सीगा उस तो इलावा जिथे उन्होंने शहादत प्राप्त की सी उन्हों गुरुद्वारों नू दर्शाया गया है। कैमरा परसन विपन के नाल ज्योति बहल दैनिक सवेरा टीवी अमृतसर। ऑल वर्ल्ड ओपन चैलेंज 17 टाइम गोल्ड मेडलिस्ट मियां रफीक मोहम्मद पंडित मौलवी बेगम तांत्रिक इन्हां चोरा ठगा तो सावधान स्पेशलिस्ट वशीकरण सट्टा नंबर लव मैरिज पति पत्नी च अनबन विदेश च पक्का होना कारोबार दा ना चलना सिर्फ 31 घंटिया विच समाधान फ्री मियां रफीक मोहम्मद मोबाइल 84374 94647 84374 94648।